बिस्मिल्लाहिर्रहमानिर्रहीम अस्सलाम वालेकुम मेरे प्यारे बहन दिया मेरे खुश रहो वाद रहो हमेशा हंसते मुस्कुराते रहो तलमदा मैं बिल्कुल ठीक ठाक हर पेंद करनी कि मेरे बहन बसन बिल्कुल ठीक ठाक करिए तो असें ताज इलाज देना शुरू करने मम्मा सैन तस जेना जान तैयारी कर ली मम्मा सैन और आ गए स्कूल चकोरां जेना गाह का सी लेकिन जेना बड़िया सस्तियां लै लिया असी जेना नहीं दीतियां असी आख्या भी जेना 400 रुपये दे जेड़ना हेक लेंदे आं ते 800 दे जोड़ा असी आख्या असी जेड़ना नहीं देना हाँ जी रस्ते जा रहे सी मम्मा सैन शौक लगी आ क्या इस जेना जूस हथ जेन मौसमी छोटे छोटे बच्चे है इन्होंने जेना रेहड़ी लाई हुई मैं चल जेना इतने ना कुछ इतने जेना मशीन लाई इन्हें तो अंदर जेना जूस जेना काट रहे बाहर दो छोटे बच्चे ने इन्होंने अपनी जेना छोटा जहा ठेला लाया हुआ उस पर जेना बनाते जिम्मेदारियां वेखो ये समझ लेना बच्चों जेना पढ़ाई का टाइम हैगा तो ये आदा जेना इतने ठेला ला के जेना काम कर स्कूल कौन नहीं जाते कौन जाते चार स्कूल जेना नहीं जाते हैं जी तो इतने जेना पानी पी लिया तो हूँ जेना असं जा रहे हैं मैं तो इन्हें छोटे छोटे बच्चों तो बड़ी जेना ईरान वेख ला मम्मा सैन इन्ने इन्ने है जेड़ा आदा जेना आदा उन्होंने समझ लो घर जेना संभालिया हो हाँ जी तो शुक्र अल्हम्दुलिल्लाह इतने जिन्ना नाना बोर पहुंचा से और अम्मी और तनख्वाह भी लै ली हाँ जी हाँ जी हाँ जी हाँ जी सारे भैन भैन फाइनली जेना दस देव सा यूट्यूब तू जेना कि आई है तनख्वाह भी किन्ने पैसे आए ने 30,000 जेना आया हैगा तो तकरीबन 22 का जेना 56,000 जेना असी देना कुछ अगे जेना एवं अगे जो आई है तनखा उदो जेना दे दी तो ये आए भी जेना 22 दे देवे बाकी जेना 26,000 रह जाना वो इंशाल्लाह अल्लाह पाक खैर सुख रखे तो उतले महीने आ गई तनखा तो भी जेना 22 दे देवे ये आई टेंशन समूह जेना खत्म हो सी क्योंकि जेना उस वक्त 22 ने सन जेना मजबूर नहीं किया क्योंकि अबे जी का जिन्ना ही खर्चा होया खत्मे पाक ते 40वें ते सारा ही जिन्ना टोटली सन जेना तकरीबन जेना लाख के नज़दीक आया से फिर आस्ता आस्ता थोड़े थोड़े करके 22 ने कहा दन जेना अदा कर सा अल्लाह पाक का शुक्र आ थोड़े बहुते रह गए ने इंशाल्लाह वो वाले दिल तो बड़ा करता सानू हैगी सी भी आई तनखा 22 ना ना लेंदा चलो थोड़े बहुत जेना दुकान तो पा लेवे हैं लेकिन जेना 22 नू मजबूरी हैगी सी उन्हें कहा भी सन जेना हूँ दे बार लाजमी क्योंकि दूसरे 22 को उन्हें जेना माझ लई सी तो उन्हें उन्हें अदा जेना करने से क्योंकि 22 जेना व्यापार है अलीजाद अबू का चलो कोई नहीं अल्लाह पाक सुन जेना खैर सुख रखे तो इंशाल्लाह उतले महीने तिकर जेना 22 दे जेना अदा पैसे हो जाते हैं तो हूँ जेना असी तैयारी जेना जान की कीती खड़ोते अम्मी और जेना ताला वगैरह जेना ला लेंगे चलने सोने अल्लाह ने याद करके असं जेना जा रहे हमने ही जेना भाई मम्मा सैन भी तो अबू जी भी जेना मोटरसाइकिल तो इतने जेना किन्ना प्यारा जेना बकरा आ गया मेरे ख्याल सामने गवांडियां दा हैगा काफ़ी प्यारा है हाँ जी तो इतने जेना अबू और इतने भाई जहाज को जेना पहुंचा मेरे को ला लिया पानी जेना पीता है कि रोटी जेना खा के असी आया से दीवार मैं
ਬਾਬੀ ਹਰੀ ਜਿਹੜੇ ਆ ਗਏ ਨੇ ਕਿ ਕਿਧਰੇ ਜਿਹੜੇ ਨੇ ਮੇਰੇ ਖਿਆਲ ਮੁਕਾਨ ਗਏ ਉਹਨੇ ਪੱਕੀ ਹੋਈ ਆ ਯਾਰ ਕਰੇ ਕੋਈ ਨਹੀਂ ਲੈ ਨਾ ਲੈ ਨਾ ਮੈਂ ਤਾਂ ਮੈਂ ਤਾਂ ਬਾਈ ਲੱਗੇ ਬੱਕਰੀ ਦੀ ਮਾਸ ਕੜਾਈ ਸਹੀ ਮੰਮਾ ਸਹਿਨ ਜਿਹੜਾ ਪਿਆਸ ਲੱਗੀ ਆ ਸੱਥ ਜਿਹੜਾ ਪਾਣੀ ਪੀਣ ਲੱਗਾ ਬਿਜਲੀ ਦਾ ਪਾਣੀ ਬਹੁਤ ਜ਼ਿਆਦਾ ਜਿਹੜਾ ਸਾਫ਼ ਸੁਥਰਾ ਸਾਡੇ ਖੇਤਾਂ ਲਈ ਜਾ ਰਿਹਾ ਮੰਮਾ ਸਹਿਨ ਵਿੱਚ ਵਾੜ ਕੇ ਦੇਣਾ ਪੀਂਦਾ ਤੇ ਇੱਥੇ ਜਿਹੜਾ ਬਾਈ ਸਾਹਮਣੇ ਜਿਹੜਾ ਸਪਰੇ ਕਰ ਰਿਹਾ ਸਪਰੇ ਜਿਹੜਾ ਪੀਲੇ ਰੰਗ ਵਿੱਚ ਮੰਮਾ ਸਹਿਨ ਕਹਿੰਦਾ ਮੰਮੀ ਇਹ ਸਪਰੇ ਜਿਹੜਾ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਵਿੱਚੋਂ ਨਹਿਰ ਦੇ ਲੰਘ ਕੇ ਜਿਹੜਾ ਬਾਈ ਜਾ ਰਿਹਾ ਕਿਉਂਕਿ ਉਹ ਸਾਈਡਲ ਜਿਹੜਾ ਤਾਂ ਇਸ ਤਰ੍ਹਾਂ ਛੱਡੇ ਜਾ ਰਹੇ ਹਾਂ ਇੱਥੇ ਰੇੜੀ ਦੀ ਨੌਲੇਟੀ ਵੇਚੀ ਹਨ ਜਿਸ ਤਰ੍ਹਾਂ ਬਾਈ ਹੋਰੀ ਲੈ ਕੇ ਜਾ ਰਹੇ ਨੇ ਇਵੇਂ ਜਿਹੜਾ ਇੱਥੇ ਉੱਟੀਆ ਡਿੱਗ ਪਈ ਹਾਂਜੀ ਸ਼ੁਕਰ ਅਲਹਮਦੁਲਿਲਾ ਘਰੇ ਖੈਰੀ ਸਲਾਮਤੀ ਜਿਹੜਾ ਪਹੁੰਚ ਅੱਜ ਟਾਈਮੋ ਟਾਈਮ ਜਿਹੜਾ ਆ ਗਿਆ ਮੰਮਾ ਸਹਿਨ ਹਾਂ ਟਾਈਮੋ ਟਾਈਮ ਜਿਹੜਾ ਨਾਲ ਜਿਹੜਾ ਜਲਦੀ ਜਲਦੀ ਨਹੀਂ ਪਿੱਛਾ ਵਾਪਸ ਆਏ ਕਿਉਂਕਿ ਮੰਮਾ ਸਹਿਨ ਹੈਗਾ ਸੀ ਬਸ ਜਿਹੜਾ 5 ਮਿੰਟ ਸਿਰਫ ਜਿਹੜਾ ਅੰਮੀ ਹੋਰਾਂ ਲਈ ਇੰਨਾ ਜ਼ਿਆਦਾ ਜਿਹੜਾ ਟਾਈਮ ਕੋਈ ਨਹੀਂ ਤਾਂ 5 ਹੀ ਮਿੰਟ ਜਿਹੜਾ ਬਾਈ ਜਾ ਵੇਲੇ ਮੇਲ ਬੁਲਾ ਕੇ ਤਾਂ ਉਵੇਂ ਜਲਦੀ ਜਲਦੀ ਵਾਪਸ ਜਿਹੜਾ ਆ ਗਿਆ ਮਾਮੂ ਜੀ ਹੋਰਾਂ ਮੰਮਾ ਸਹਿਨ ਦੁਕਾਨ ਤੇ ਹਾਂ ਮਿਸਤਰੀ ਜਿਹੜਾ ਲੱਗਿਆ ਹੋਇਆ ਸੀ ਮਾਸ਼ਾਅੱਲਾ ਅਤੇ ਅੰਦਰੋਂ ਅਜੇ ਥੋੜ੍ਹਾ ਜਿਹੜਾ ਕਮਰਾ ਜਿਹੜਾ ਉਹ ਵਾਲੇ ਹੇਠ ਸਾਈਡ ਸਿਰਫ ਜਿਹੜਾ ਪਲਸਤਰ ਕੀਤੀ ਸੀ ਦੂਸਰੀ ਸਾਈਡ ਅਜੇ ਥੋੜ੍ਹੀ ਹੁਣ ਜਿਹੜਾ ਤਰਾਈ ਕਿਉਂਕਿ ਸਾਰਾ ਦਿਨ ਜਿਹੜਾ ਬੱਤੀ ਕੋਈ ਨਹੀਂ ਸੀ ਤਾਂ ਪਰ ਅਤੇ ਉਸ ਤੋਂ ਬਾਅਦ ਜਿਹੜਾ ਫਾਈਨਲੀ ਮਿਹਨਤ ਸਭ ਤੋਂ ਜ਼ਿਆਦਾ ਜਿਹੜਾ ਬਾਈ ਜਹਾਜ਼ ਔਰਾਂ ਦਾ ਕਿਚਨ ਜਿਹੜਾ ਪਿਆਰਾ ਲੱਗਾ ਬਹੁਤ ਜ਼ਬਰਦਸਤ ਮਾਸ਼ਾਅੱਲਾ ਜਿਹੜਾ ਬਣ ਸੀ ਛੋਟਾ ਜਿਹਾ ਬਣੇਗਾ ਲੇਕਿਨ ਪਿਆਰਾ ਮਾਸ਼ਾਅੱਲਾ ਜਿਹੜਾ ਕਾਫੀ ਮਾਸ਼ਾਅੱਲਾ ਜਿਹੜਾ ਜ਼ਬਰਦਸਤ ਜਿਹੜਾ ਬਣ ਗਿਆ ਸੀ ਹਾਂਜੀ ਤੇ ਮੈਂ ਜਿਹੜਾ ਇੱਥੇ ਉੱਤੇ ਆ ਗਈ ਹਾਂ ਕਿਉਂਕਿ ਸਵੇਰਾ ਥੱਲੇ ਜਿਹੜਾ ਬਰਤਨ ਬੁਰਤਨ ਮੰਮਾ ਸਾਹਿਬ ਨੇ ਇੱਥੇ ਵੀ ਨਹੀਂ ਰਹਾ ਇੱਥੇ ਜਿਹੜਾ ਗੱਟਾ ਜਿਹਾ ਆ ਗਿਆ ਉੱਤੇ ਕਿਉਂ ਕੱਲ੍ਹ ਜਿਹੜਾ ਸਾਫ਼ ਸੁਥਰੀਆਂ ਕੀਤੀਆਂ ਸੀ ਤਾਂ ਜਿਹੜਾ ਉੱਤੇ ਗੱਟਾ ਆ ਗਿਆ ਹੱਥਾਂ ਨਾ ਪੂਜੀ ਉੱਥੇ ਜਿਹੜਾ ਹਾਂ ਭਾਵੇਂ ਸੂਰਾ ਡਾਲ ਗਿਆ ਨਾ ਆਵੇ ਕਿੰਨਾ ਗੱਟਾ ਆ ਗਿਆ ਕੱਲ੍ਹ ਜਿਹੜਾ ਸਰਾ ਪਾ ਕੇ ਉਵੇਂ ਅੱਜ ਜਿਹੜਾ ਗੱਟਾ ਹੈਗਾ ਉਹਨੂੰ ਜਿਹੜਾ ਦਾਗ ਕੇ ਨਹੀਂ ਉਹ ਉੱਧਰ ਕੱਪੜਾ ਉਹਦੇ ਨੇ ਜਿਹੜਾ ਛੱਡਣੇ ਆ ਸਵੇਰਾ ਉਹਨਾਂ ਨੇ ਪਿੱਛੋਂ ਜਿਹੜਾ ਕੱਪੜੇ ਕੁਪੜੇ ਜਿਹੜਾ ਦੋ ਕੇ ਜਿਹੜਾ ਸੁੱਕਣੇ ਪਾ ਲਏ ਸਵੇਰਾ ਕਹਿ ਰਹੀ ਹੈ ਕੱਲ੍ਹ ਜਿਹੜਾ ਉੱਤੇ ਚੜੀਆਂ ਅਤੇ ਮੈਨੂੰ ਇੰਝ ਲੱਗਾ ਜਿਵੇਂ ਜਿਹੜਾ ਬਿਲਕੁਲ ਖੁੱਲ੍ਹਾ ਵਿਹੜਾ ਹੋ ਗਿਆ ਉੱਤੇ ਵਾਲਾ ਸਾਡਾ ਕਿਉਂਕਿ ਆਹ ਸਾਈਡ ਜਿਹੜਾ ਸਾਰੀ ਹਾਂਜੀ ਆਹ ਸਾਈਡ ਜਿਹੜਾ ਖਾਲੀ ਖਾਲੀ ਹੋ ਗਈ ਨਾਲੇ ਜਿਹੜਾ ਸਾਹਮਣੇ ਆਈ ਜਿਹੜਾ ਟਾਹਲੀ ਬਿੱਲੋ ਰੰਗ ਉਹ ਵੀ ਜਿਹੜਾ ਕਟੀ ਗਈ ਅਸੀਂ ਉਤਲੀ ਸਾਈਡ ਤੋਂ ਤਾਂ ਬਿਲਕੁਲ ਜਿਹੜਾ ਇੰਝ ਖੁੱਲ੍ਹਾ ਖੁੱਲ੍ਹਾ ਜਿਹੜੀ ਜਗ੍ਹਾ ਜਿਹੜਾ ਮਹਿਸੂਸ ਹੁੰਦੀ ਆ ਕਹਿ ਰਹੀ ਆ ਹੁਣ ਜਿਹੜਾ ਆਪਣਾ ਉਤਲੀ ਜਿਹੜਾ ਸਾਈਡ ਕਾਫੀ ਪਿਆਰੀ ਜਿਹੜਾ ਬਣ ਗਈ ਮੈਂ ਜਿਹੜਾ ਕੱਪੜੇ ਫਿਰ ਥੱਲੇ ਲਾ ਲੈਣੀ ਇਸੇ ਤਰ੍ਹਾਂ ਮੰਮਾ ਸਹਿਨ ਅੱਛੇ ਤਰੀਕੇ ਜਿਹੜਾ ਉੱਤੋਂ ਸਾਫ਼ ਹੋ ਜਾਣਗੇ ਕਿਉਂਕਿ ਜਿੰਨੀਆਂ ਸਾਫ਼ ਹੋਣ ਨਾ ਫਿਰ ਉਹਨਾਂ ਜਿਹੜਾ ਕਰੰਟ ਜ਼ਿਆਦਾ ਜਿਹੜਾ ਦੇਣੇ ਚੱਲਣੇ ਆ ਚੱਲ ਕੇ ਸ਼ਾਮ ਦਾ ਜਿਹੜਾ ਵਿਊ ਆਹਦੇ ਗਾਉਣ ਦਾ ਜਿਹੜਾ ਹੈ ਨਾ ਅਗਰ ਪਲੇਟਾਂ ਤੇ ਉਹਨੂੰ ਜਿੰਨਾ ਦਿਨ ਬਿਲਕੁਲ ਹੀ ਸਾਫ਼ ਨਾ ਕਰੇ ਹਾਂਜੀ ਔਰ ਇਤਿਆਦ ਕਰੇ ਪਾਣੀ ਨਾਲ ਤਾਂ ਬਿਲਕੁਲ ਹੀ ਸਾਫ਼ ਬਿਲਕੁਲ ਬਿਲਕੁਲ ਜਿਸ ਤਰ੍ਹਾਂ ਸੀ ਜਿਹੜਾ ਪਰਸੋਂ ਨੇ ਬਲਕਿ ਕੱਲ੍ਹ ਸੁਬਾ ਜਿਹੜਾ ਸੂਰਜ ਜ਼ਿਆਦਾ ਨਿਕਲਣ ਤੋਂ ਪਹਿਲਾਂ ਜਿਹੜਾ ਦੋਤੀਆਂ ਸੀ ਅਤੇ ਇਸੇ ਤਰ੍ਹਾਂ ਹੀ ਇਹ ਸੋਟੀ ਦੇ ਨਾਲ ਜਿਹੜਾ ਬਿਲਕੁਲ ਜਾਂ ਫਿਰ ਜਿਹੜਾ ਫਾੜ ਕੇ ਜਿਹੜਾ ਸਾਫ਼ ਕੀਤੀਆਂ ਸੀ ਅੱਛੇ ਤਰੀਕੇ ਹੱਥ ਹੁੱਥ ਫਿਰ ਵੀ ਨਹੀਂ ਲਾਇਆ ਕਿਉਂਕਿ ਫਿਰ ਜਿਹੜਾ ਕਰੰਟ ਪਵੇ ਨਾ ਅਤੇ ਬਿਜਲੀ ਆ ਕਰੰਟ ਫਿਰ ਵੀ ਜਿਹੜਾ ਛੱਡ ਦਿੰਦਾ ਅਤੇ ਇਹ ਵਾਲਾ ਬਿਲਕੁਲ ਜਿਹੜਾ ਕਿਉਂਕਿ ਸਾਨੂੰ ਹੀ ਕਿਸੇ ਬਹਿਣ ਹਾਂਜੀ ਕਿਸੇ ਬਹਿਣ ਬਾਈ ਨੇ ਦੱਸਿਆ ਸੀ ਉਹਨਾਂ ਨੇ ਕਿਹਾ ਸੀ ਬਾਜੀ ਤੁਸੀਂ ਜਿਹੜਾ ਬੋਲ ਕੇ ਮੈਂ ਤਾਂ ਜਿਹੜਾ ਉਦੋਂ ਦੀ ਡਰੀ ਹੋਈ ਸਮਝ ਲੈਣ ਜਿਹੜਾ ਨਜ਼ਦੀਕ ਨੇ ਜਾਂਦੀ ਹਾਂ ਮੰਮਾ ਸਹਿਨ ਜਾ ਫਿਰ ਲਈ ਫਿਰ ਵੀ ਜਿਹੜਾ ਆ ਜਾਂਦੇ ਹਾਂ ਉਸ ਟਾਈਮ ਜਿਹੜਾ ਤੁਸੀਂ ਹਾਂਜੀ ਸਾਫ਼ ਕਰਨੀ ਜਾਂ ਸੁਬਾਹ ਦੇ ਟਾਈਮ ਫਾਸਟ ਟਾਈਮ ਅਤੇ ਜਾਂ ਜਿਹੜਾ ਸ਼ਾਮ ਦੇ ਟਾਈਮ ਜਦੋਂ ਸਮੁੰਦਰ ਜਿਹੜਾ ਸੂਰਜ ਬਿਲਕੁਲ ਹਾਂ ਇਸ ਬਿਲਕੁਲ ਜਾਂ ਜਿਸ ਤਰ੍ਹਾਂ ਵਕਤ ਜਿਹੜਾ ਸੂਰਜ ਨਿਕਲਿਆ ਹੋਇਆ ਵੀ ਨਾ ਹੋਵੇ ਉਸ ਟਾਈਮ
ਤੇ ਇਸ ਤਰ੍ਹਾਂ ਰਸਮ ਵੱਲੋਂ ਆਪਣਾ ਫਾਇਦਾ ਹੁੰਦਾ ਅਤੇ ਅੱਗੇ ਵੀ ਤੁਸੀਂ ਬਹਿਣਾ ਪਾਈਆਂ ਜਿਹੜਾ ਕਿਸੇ ਦੇ ਅਗਰ ਜਿਹੜਾ ਹੋਵੇ ਗਾਰੇ ਤੋਂ ਜਿਹੜਾ ਮਸ਼ਵਰਾ ਦੇਣਾ ਹੈਗਾ ਬਲਕਿ ਅਸੀਂ ਜਿਹੜਾ ਹੁਣ ਅੱਜ ਚੈਨਲ 'ਤੇ ਦੱਸ ਰਹੇ ਹਾਂ ਫਿਰ ਵੀ ਬਹਿਣਾ ਬਈ ਯਾਦ ਜਿਹੜਾ ਇਤਿਹਾਤ ਕਰਨੀ ਜਿਹੜਾ ਬਹੁਤ ਜਿਹੜਾ ਜ਼ਰੂਰੀ ਹੈਗੀ ਹੈ ਜੋ ਚੀਜ਼ ਵੀ ਹੈ ਜੋ ਕੰਮ ਹੀ ਹੈ ਨਾ ਹਰ ਕੰਮ ਜਿਹੜਾ ਇਤਿਹਾਤ ਨਾਲ ਕਰਨਾ ਚਾਹੀਦਾ ਫਿਰ ਹਾਂ ਇਵੇਂ ਗੱਲ ਆ ਉੱਥੇ ਸਾਹ ਹੁੰਦੀ ਜਾਂਦੀ ਅਤੇ ਸ਼ਾਮ ਦੇ ਟਾਈਮ ਦਾ ਜਿਹੜਾ ਮੈਂ ਆਪਦੇ ਗਾਉਣ ਦਾ ਜਿਹੜਾ ਵਿਊ ਆਪਦੇ ਬਹਿਣ ਬਈਆਂ ਨੂੰ ਜਿਹੜਾ ਸ਼ੇਅਰ ਕਰ ਲਈਏ ਮਾਸ਼ਾ ਅੱਲਾ ਸਾਡਾ ਜਿਹੜਾ ਗਾਉਂ ਬਹੁਤ ਹੀ ਪਿਆਰਾ ਜਾਣ ਹਾਂ ਲੱਗਦਾ ਮਾਸ਼ਾ ਅੱਲਾ ਮੈਂ ਤਾਂ ਉਹ ਸਾਈਡ ਵਾਲੇ ਗਈ ਨਹੀਂ ਹਾਂ ਅਤੇ ਦੇਖਿਆ ਪਹਿਲੇ ਕੋਈ ਕੋਈ ਨਹੀਂ ਮੰਮੀ ਹੋਰਾਂ ਨੇ ਸਾਰਾ ਆਪਣਾ ਜਿਹੜਾ ਤੂਤ ਉਤਲੀ ਸਾਈਡ 'ਤੇ ਜਿਹੜਾ ਛੰਗਾ ਦਿੱਤਾ ਹੈਗਾ ਵਿਹਲਾ ਵਿਹਲਾ ਜਿਹੜਾ ਉਹਨਾਂ ਦਾ ਹੀ ਘਰ ਜਿਹੜਾ ਲੱਗ ਰਿਹਾ ਕਿਉਂਕਿ ਦਰੱਖਤ ਨਾ ਹਾਂ ਦਰੱਖਤ ਨਾ ਮੰਮਾ ਸੈਨ ਜਿਹੜਾ ਬਿਲਕੁਲ ਜਿਹੜਾ ਕਾਰੇ ਜਿਹੜਾ ਰੌਣਕ ਹੁੰਦੀ ਆ ਬਾਜੀ ਹੋਰਾਂ ਨੇ ਜਿਹੜਾ ਬਿਲਕੁਲ ਛੰਗਾਈ ਨਹੀਂ ਕੀਤੀ ਉਹਨਾਂ ਦਾ ਕਿੰਨਾ ਪਿਆਰਾ ਲੱਗ ਰਿਹਾ ਜਦੋਂ ਉਹ ਵੀ ਜਿਹੜਾ ਛੰਗੀ ਜਾ ਸੈਨ ਬਿਲਕੁਲ ਐਨ ਜਿਹੜਾ ਵਿਹਲਾ ਜੇ ਘਰ ਜਿਹੜਾ ਲੱਗਣ ਲੱਗ ਪਏ ਜਿਸ ਤਰ੍ਹਾਂ ਹੁਣ ਜਿਹੜਾ ਛੱਤਾਂ ਸਾੜੀਆਂ ਬਿਲਕੁਲ ਅਗਲੀ ਸਾਈਡ 'ਤੇ ਇੰਜ ਕਰਕੇ ਜਿਹੜਾ ਵਧੀਆ ਹੋਈ ਬਿਲਕੁਲ ਛਾਂ ਥੱਲੇ ਨਹੀਂ ਬੈਠਾ ਹਾਂਜੀ ਨਾਲੇ ਜਿਹੜਾ ਨਾ ਬਿੱਲੋ ਹੋਰਾਂ ਨੇ ਤਾਂ ਦੀ ਪਰ ਛੰਗਾਇਆ ਜਾਂਦਾ ਸਰਦੀਆਂ ਜਦੋਂ ਆਉਂਦੀਆਂ ਨੇ ਉੱਤੋਂ ਜਿਹੜਾ ਜਦੋਂ ਸਮੋਕ ਪੈਂਦੀ ਆ ਨਾ ਚੋਂ ਚੋਂ ਕੇ ਥੱਲੇ ਜਿਹੜਾ ਬਿਲਕੁਲ ਐਨ ਨਹੀਂ ਇੱਕ ਸਰਦੀ ਅਤੇ ਗਿੱਲੀ ਜਗ੍ਹਾ ਹੋ ਜਾਂਦੀ ਆ ਜ਼ਮੀਨ ਬਹੁਤ ਜ਼ਿਆਦਾ ਫਿਰ ਛੋਟੇ ਛੋਟੇ ਬੱਚੇ ਹੈਗੇ ਨੇ ਹਾਂਜੀ ਛੋਟੇ ਛੋਟੇ ਬੱਚੇ ਹੈਗੇ ਨੇ ਤਾਂ ਉਹ ਫਿਰ ਸਮਝ ਲਓ ਉਹਨਾਂ ਨੂੰ ਜਿਹੜਾ ਸਰਦੀ ਲੱਗਦੀ ਆ ਤਾਂ ਪਰ ਬਿੱਲੋ ਦੀ ਅੰਮੀ ਨੇ ਕਿਹਾ ਸੀ ਵੀ ਤੁਸੀਂ ਜਿਹੜਾ ਸਾਰਾ ਹੀ ਜਿਹਨੂੰ ਉੱਤੋਂ ਛੰਗਾ ਦਿਓ ਅਤੇ ਅੰਮੀ ਹੋਰਾਂ ਦੇ ਮੇਰੇ ਖਿਆਲ 'ਚ ਬਿੱਲੋ ਦੇ ਅੱਬੂ ਨੇ ਜਿਹੜਾ ਛਾਂਗਿਆ ਤੂਤ ਜਿਹੜਾ ਸਾਰਾ ਅਤੇ ਆਹ ਚੀਜ਼ਾਂ ਵੇਖ ਲਓ ਕੱਲ੍ਹ ਜਿਹੜਾ ਧੋਤੀਆਂ ਸੀ ਅਤੇ ਬਿਲਕੁਲ ਜਿਹੜਾ ਚਮੇਕ ਦਮੇ ਕਰੀਆਂ ਨੇ ਅਤੇ ਪਾਣੀ ਦਾ ਗੜਾ ਜਿਹੜਾ ਨੂੰ ਤਾਂ ਨਹੀਂ ਪਤਾ ਹੋਣਾ ਲੇਕਿਨ ਜਿਹੜਾ ਮੇਰਾ ਬਚਪਨ ਗੁਜ਼ਰਿਆ ਹੋਇਆ ਹੈ ਇੱਕ ਦਰਖਤ ਹੁੰਦਾ ਸੀ ਬਿਲਕੁਲ ਜਿੰਨਾ ਜਿਵੇਂ ਚਾਚੂ ਜੀ ਹੋਰਾਂ ਦਰਖਤ ਹੈ ਨੇਮ ਹਾਂਜੀ ਬਿਲਕੁਲ ਅੱਜ ਹੀ ਅਸੀਂ ਉਹ ਗੱਲਾਂ ਪੀਂਗ ਗੱਡੀ ਹੋਈ ਸੀ ਉਹਦੇ ਨੇ ਪੀਕ ਤੇ ਮੈਂ ਝੂਟੇ ਵਗੈਰਾ ਮੰਮਾ ਸੈਨ ਸਮੋਲ ਜਿਹੜਾ ਅਰਸਲਾਨ ਇੱਕ ਜਿੱਡਾ ਹੁੰਦਾ ਸੀ ਉਸ ਵਕਤ ਅਸੀਂ ਜਿਹੜਾ ਇਹ ਵਾਲਾ ਜਿਹੜਾ ਘਰ ਵਾਲੇ ਜਿਹੜਾ ਕਮਰੇ ਵਗੈਰਾ ਜਿਹੜਾ ਬਣਾਏ ਸੀ ਬੜੀਆਂ ਹੀ ਮਿਹਨਤਾਂ ਤੇ ਬੜੀਆਂ ਹੀ ਯੋਧਾ ਨੇ ਅੱਜ ਬਾਈ ਜੀ ਆਪ ਜੀ ਨੇ ਯਾਦ ਕਰ ਰਹੇ ਮੈਂ ਦੱਸ ਦਿੰਦਾ ਹਾਂਜੀ ਦੋ ਕਮਰੇ ਸੀ ਬਿਲਕੁਲ ਜਿਹਨਾਂ ਬਰਾਮਦਾ ਹਾਂਜੀ ਬਾਕੀ ਕਿਚਨ ਤੇ ਉਹ ਦੁਕਾਨ ਵਾਲੀ ਇਹ ਤਾਂ ਮਾਸ਼ਾਅੱਲਾ ਤੁਸੀਂ ਬਾਅਦ ਦੇ ਚਾਨ ਜੀ ਬਿਲਕੁਲ ਸਿਰਫ ਦੋ ਕਮ ਪਹਿਲਾਂ ਇੱਕ ਬਣਾਇਆ ਸੀ ਕਮਰਾ ਉਸ ਤੋਂ ਬਾਅਦ ਜਿਹੜਾ ਦੂਸਰਾ ਬਣਾਇਆ ਸੀ ਅੱਗੇ ਬਹਿਣਾ ਬਈ ਦੱਸਿਆ ਹੋਇਆ ਹੀ ਹੈਗਾ ਅੱਜ ਅਸੀਂ ਜਿਹੜਾ ਪੁਰਾਣੀਆਂ ਗੱਲਾਂ ਜਿਹੜਾ ਬਾਈ ਵਿਆਹ ਦੇ ਘਰੇ ਜਿਹੜਾ ਯਾਦ ਕਰਕੇ ਤੇ ਬੈਠੇ ਅਸੀਂ ਇਸੇ ਤਰ੍ਹਾਂ ਹੀ ਵੀ ਜਿਹੜਾ ਇੰਨੀ ਮਿਹਨਤ ਕਰਕੇ ਬਾਈ ਜਿਆਦ ਨੇ ਕਿਹਾ ਬਲਕਿ ਬਾਈ ਜਿਆਦ ਜਿਸ ਵਕਤ ਮੇਰੀ ਸ਼ਾਦੀ ਹੋਈ ਆ ਤਾਂ ਦੱਸ ਦੇਵਾਂ ਕਿੰਨਾ ਕੁ ਜ਼ੇਬ ਅਲੀ ਜਿੰਨਾ ਹੋਵੇਗਾ ਮੇਰੇ ਖਿਆਲ ਹਾਂ ਜ਼ੇਬ ਅਲੀ ਜਿੰਨਾ ਕਿਉਂਕਿ ਜਿਹੜਾ ਮੈਨੂੰ ਹੀ ਸੰਭਾਲਦੇ ਸੀ ਮਾਮੂ ਇਜਾਜ਼ ਜਿੰਨਾ ਮੈਨੂੰ ਸੰਭਾਲਦੇ ਸੀ ਤੇ ਮਾਮੂ ਇਜਾਜ਼ ਮੈਨੂੰ ਹੁਣ ਵੀ ਕਹਿੰਦੇ ਨੇ ਕਿ ਮੈਂ ਉਹਨਾਂ ਨੂੰ ਜਿੰਨਾ ਬੜੀਆਂ ਸ਼ੈਤਾਨੀਆਂ ਕਰਦਾ ਇੰਜ ਕਰਕੇ ਸੰਭਾਲਿਆ ਸੂ ਇੱਕ ਦਿਨ ਸਮਝ ਲਓ ਬਾਈ ਜਿਆਦ ਜਿਹੜਾ ਇੱਥੇ ਮੇਰੇ ਜਿਹੜਾ ਰਲੇ ਹੈਗਾ ਸੀ ਅਤੇ ਸਵੇਰਾ ਬਿਲਕੁਲ ਜਿਹੜਾ ਬਿਲਕੁਲ ਛੋਟੀ ਜੀ ਹੈਗੀ ਸਮਝ ਲਓ ਦੋ ਕੁ ਮਹੀਨਿਆਂ ਦੀ ਹੋਣੀਆਂ ਅਤੇ ਇਹਨੂੰ ਉਹਨੇ ਜਿਹੜਾ ਚਾਹੇ ਠਾਰ ਕੈਮਰਾ ਜਿਹੜਾ ਮੰਮਾ ਸੈਨ ਕਿ ਅੰਮੀ ਜਿਹੜਾ ਇੰਝ ਜਿਹੜਾ ਜਮ੍ਹਾਂ ਕਰਿਆ ਉਹ ਨੋ ਬੰਦ ਨਾ ਹੋ ਗਿਆ ਮੇਰੇ ਜਿਹੜਾ ਉੱਥੇ ਹੀ ਗੱਲ ਮੈਂ ਕੀ ਹੋਇਆ ਮੰਮਾ ਸੈਨ ਮੈਨੂੰ ਇੰਝ ਕਿਹਾ ਵੀ ਪਤਾ ਨਹੀਂ ਕੀ ਹੋ ਰਿਹਾ ਤੁਹਾਨੂੰ ਗੱਲ ਕਰ ਰਹੀ ਸੀ ਬਾਈ ਵਿਆਹ ਦੀ ਕਿਉਂਕਿ ਜਿਹੜਾ ਇਹਨੂੰ ਉਹਨੇ ਚਾਹ ਜਿਹੜਾ ਮੈਂ ਕਿਹਾ ਪਕਾਈ ਜਿਵੇਂ ਸੁਬਹਾ ਸੁਬਹਾ ਬੰਦਾ ਜਿਹੜਾ ਪਕਾਉਂਦਾ ਹੈਗਾ ਮੰਮਾ ਸੈਨ ਨੇ ਆਪਦੇ ਬਚਪਨ ਦੀ ਗੱਲ ਜਿਹੜਾ ਛੇੜ ਦਿੱਤੀ ਹੈ ਛੋਟਾ ਹੀ ਸੀ ਹਾਂਜੀ ਥੋੜ੍ਹੀ ਥੋੜ੍ਹੀ ਜਿਹਨਾਂ ਗੱਲ ਔਰ ਇੱਕ ਗੱਲ ਤਾਂ ਜਿਹੜਾ ਮੈਂ ਕਦੇ ਵੀ ਨਹੀਂ ਬੋਲ ਸਕਦਾ ਮੇਰੀ ਜਿਹਨਾਂ ਸਾਈਕਲ ਹੁੰਦੀ ਸੀ ਔਰ ਉਹਦੀਆਂ ਤਿੰਨ ਸੀਟਾਂ ਸੀ ਇੱਕ ਦਿਨ ਜਿੰਨਾ ਮਹਿਮਾਨ ਆਇਆ ਸੀ ਜਾਂ ਜਿੰਨਾ ਕੋਈ ਸੀ ਤੇ ਕਾਫੀ ਸਾਰੇ ਬੱਚੇ ਬੈਠਾ ਲਏ ਸਾਰਿਆਂ ਨੂੰ ਪਿੱਛੇ ਅੰਮੀ ਨੇ ਕਿਹਾ ਸਾਈਕਲ ਟੁੱਟ ਜਾਣੀ ਲੇਕਿਨ ਮੈਂ ਅੰਮੀ ਜੀ ਦੇ ਨੇ ਗੱਲ ਨਹੀਂ ਮੰਨੀ ਤੇ ਮੇਰੀ ਸਾਈਕਲ ਟੁੱਟ ਗਈ ਸੀ ਸਾਈਕਲ ਬਿਲਕੁਲ ਤੇ ਮੰਮਾ ਸਾਨੂੰ ਉਵੇਂ ਜਿਹੜਾ ਚਾਹ ਮੈਂ ਪਾ ਕੇ ਦਿੱਤੀ ਮੈਂ ਇਹਨਾਂ ਨੂੰ ਕਿਹਾ ਤੁਸੀਂ ਜਿਹੜਾ ਪੀਓ ਤੇ ਉਸ ਵਕਤ ਜਿਹੜਾ ਨਲਕਾ ਸਾਡੇ ਘਰੇ ਕੋਈ ਨਹੀਂ ਹੁੰਦਾ ਸੀ ਉਹ ਇੱਧਰ ਦੂਰ ਜਗ੍ਹਾ ਤੇ ਜਿਹੜਾ ਨਲਕਾ ਲੱਗਾ ਹੋਇਆ ਹੁੰਦਾ ਸੀ ਸਮਝ ਲਓ ਅੱਠ ਅਸੀਂ ਘਰ ਸੀ ਅੱਠਾਂ ਗਾਜਾਂ ਦਾ ਜਿਹੜਾ ਸਾਂਝਾ ਨਲਕਾ ਹੈ ਇੱਕ ਨਲਕਾ ਹੈਗਾ ਸੀ ਉਹ ਵੀ ਕਾਫੀ ਦੂਰ ਜਿਹੜਾ ਸਾਡੇ ਘਰ ਇੱਕ ਹੋਰ ਗੱਲ ਦੱਸ ਦਿੰਦਾ ਜਦੋਂ ਜਿਹੜਾ ਸਵੇਰ ਸਵੇਰ ਉੱਠਣਾ ਇੱਥੋਂ ਨਿਕਲਣਾ ਤੇ ਉੱਧਰ ਜਿਹੜਾ ਨਲਕੇ ਲਿਆਉਣਾ ਆਪਣਾ ਆਪਣਾ ਸਾਬਣ ਜਿਹੜਾ ਹੱਥ 'ਚ ਲਾਈਨ 'ਚ ਖੜੇ ਹੋਣਾ ਤੇ ਲਾਈਨ ਦੀ ਫਿਰ ਵਾਰੀ ਆਉਣ ਦੀ ਜਿਹੜਾ ਇੰਤਜ਼ਾਰ ਬਿਲਕੁਲ ਐਵੇਂ ਗੱਲ ਆ ਬਰਤਨ ਅਸੀਂ ਲੈ ਜਾਂਦੀਆਂ ਸੀ ਨਾ ਸਾਰੀਆਂ ਦੀ ਰਾਣੀਆਂ ਫਿਰ ਲਾਈਨ ਬਣਾ ਲੈਣੀ ਇੱਕ ਜਿਹੜੀ ਪਹਿਲਾਂ ਜਿਹੜਾ ਅੱਜ ਮੈਂ ਪਹਿਲਾਂ ਦੋਤੇ ਨੇ ਨਾ ਤੇ ਕੱਲ੍ਹ ਤੂੰ ਮੈਂ ਸਾਰਿਆਂ ਜਿਹੜਾ ਬਾਅਦ ਜਿਹੜਾ ਬਰਤਨ ਧੋਣੇ ਨੇ ਇਸ ਤਰ੍ਹਾਂ ਸਮਝ ਲਓ ਪਹਿਲੇ ਦੀਆਂ ਗੱਲਾਂ ਹੀ ਸਮਝ ਲਓ ਕਾਫੀ ਅੱਛੀਆਂ ਹੈਗੀਆਂ ਸੀ ਯਾਦ ਹੋਣੀ ਬੰਦਾ ਕਰਦਾ ਨਾ ਅਤੇ ਅੱਲਾਹ ਪਾਕ ਦਾ ਸ਼ੁਕਰ ਆ ਹਜੇ ਵੀ ਸਾਡਾ ਦਿਰਾਣੀਆਂ ਜਠਾਣੀਆਂ ਜਿਹੜਾ ਕਾਫੀ ਸਾਰਾ ਜਿਹੜਾ ਸਲੂਕ ਹੈਗਾ ਅੱਲਾਹ ਪਾਕ ਸਾਨੂੰ ਜਿਹੜੇ ਹਾਂਜੀ ਉਹ ਜਿਹੜਾ ਜਲਦੀ ਨਾ ਬਹਿਣਾ ਬਈਆਂ ਦੱਸਣੇ ਆ ਫਿਰ ਬਹਿਣਾ ਬਈ ਕਹਿਣਗੇ ਤੇ ਜਿਹੜਾ ਗੱਲਾਂ 'ਤੇ ਲੱਗ ਗਏ
ਅਤੇ ਜਿਸ ਤਰ੍ਹਾਂ ਮੰਮਾ ਸੈਨ ਕਹਿ ਰਿਹਾ ਵਾਕਿਆ ਜਿਹੜਾ ਇਵੇਂ ਗੱਲ ਲੈ ਗਈ ਸੀ ਸਾਰੇ ਜਿਹੜਾ ਲੈਣ ਲੱਗ ਕੇ ਅਤੇ ਉਸ ਵਕਤ ਜਿਹੜਾ ਮੂੰਹ ਹੱਥ ਇੱਕ ਨਲ ਕੇ ਜਿਹੜਾ ਸਾਰਿਆਂ ਨੇ ਫਿਰ ਜਿਹੜਾ ਦੋਣਾ ਦੋ ਕੇ ਉਸ ਤੋਂ ਬਾਅਦ ਜਿਹੜਾ ਆਪੋ ਆਪਦੇ ਕੰਮ ਕੁੰਮ ਜਿਹੜਾ ਕਰਨੇ ਭਾਈ ਜੀ ਆਹ ਦੀ ਗੱਲ ਦੰਦ ਦੱਸ ਦੇ ਮੈਂ ਬਿਲਕੁਲ ਛੋਟਾ ਹੈਗਾ ਸੀ ਚਾਹ ਜਿਹੜਾ ਮੈਨੂੰ ਪਾ ਕੇ ਦਿੱਤੀ ਮੈਂ ਕਿ ਚੱਲ ਤੁਸੀਂ ਪੀਓ ਅਤੇ ਮੈਂ ਨਲ ਕੇ ਪਤਾ ਨਹੀਂ ਪਾਣੀ ਲੈਣ ਗਈ ਹਾਂ ਕੀ ਚੀਜ਼ ਲੈਣ ਗਈ ਮੈਨੂੰ ਖਾਸ ਯਾਦ ਨਹੀਂ ਹੈਗਾ ਸਵੇਰਾ ਜਿਹੜਾ ਉਵੇਂ ਮੰਜੇ 'ਤੇ ਜਿਹੜਾ ਪਈ ਸੀ ਅਤੇ ਜਿਹੜਾ ਮੰਮਾ ਸੈਨ ਹੈ ਇਹਨੇ ਪਤਾ ਨਹੀਂ ਜਿਹੜਾ ਪਾਸਾ ਮਾਰਿਆ ਕਿ ਕਿਵੇਂ ਕੀਤਾ ਇਹਦਾ ਜਿਹੜਾ ਨਾਲ ਪੱਟ ਜਿਹੜਾ ਅਜੇ ਥੋੜ੍ਹੀ ਉਵੇਂ ਜਿਹੜਾ ਇਹਦਾ ਉੱਤੇ ਉਵੇਂ ਜਿਹੜਾ ਪਿਆਲੇ 'ਤੇ ਜਾ ਕੇ ਪੱਟ ਜਿਹੜਾ ਲੱਗਾ ਆਹ ਵਾਲਾ ਹੈਗਾ ਮੇਰੇ ਇਵੇਂ ਇੰਝ ਬੈਠਾ ਤਾਂ ਇੰਝ ਕਰਕੇ ਜਿਹੜਾ ਲੱਗਾ ਇਹਦੇ ਸਾਰਾ ਜਿੰਨਾ ਕਿ ਅਸੀਂ ਅੰਨੇ ਨੇ ਜਿਹੜਾ ਢਲ ਕੇ ਬਣ ਗਏ ਫਲੂ ਜਿਹੜਾ ਬਾਈ ਰਿਆਜ਼ ਹੈਗਾ ਸੀ ਇਹ ਜਿਹੜਾ ਅੰਦਰ ਕਮਰੇ ਦੇ ਵਿੱਚ ਛੁੱਪ ਗਿਆ ਵੀ ਜਿਹੜਾ ਮੈਨੂੰ ਬਹਿਣ ਜਿਹੜਾ ਲੜਨਾ ਹੈਗਾ ਵੀ ਜਿਹੜਾ ਮੈਂ ਚਾਹ ਦੇ ਗਈ ਹਾਂ ਤੁਸੀਂ ਜਿਹੜਾ ਬੱਚੇ ਨੂੰ ਵੀ ਸਾੜ ਲਿਆ ਤਾਂ ਤੁਸੀਂ ਕੋਲ ਬੈਠਿਆ ਮੈਨੂੰ ਉਵੇਂ ਚਾਇਆ ਚਾਹ ਕੇ ਮੈਂ ਇਕੱਲਾ ਜਾਣੇ ਉਹ ਹੁਣ ਕਿਤੇ ਗਿਆ ਜਿਹਦੇ ਵੇਖਿਆ ਉਹਨੂੰ ਜਿਹੜਾ ਲੁੱਕੇ ਨੂੰ ਉਹਨੂੰ ਬਾਹਰ ਕੱਢਿਆ ਬਾਹਰ ਕੱਢ ਕੇ ਉਹਨੂੰ ਚੁੱਪ ਕਰਾਇਆ ਉਹਨੂੰ ਸਵੇਰਾ ਕੋਲ ਜਿਹੜਾ ਬਿਠਾਇਆ ਬਿਠਾ ਕੇ ਤਾਂ ਉਸ ਵਕਤ ਜਿਹੜਾ ਬਿਲਕੁਲ ਸਾਡੇ ਕੋਲ ਸਾਈਕਲ ਹੀ ਨਹੀਂ ਸੀ ਵੀ ਸਾਈਕਲ 'ਤੇ ਬੰਦਾ ਜਿਹੜਾ ਕਿ ਦਰਿਆ 'ਚ ਫਿਰ ਪੈਦਲ ਚੱਲ ਕੇ ਜਿਹੜਾ ਸਾਡਾ ਸ਼ਹਿਰ ਹੈਗਾ ਉੱਥੇ ਮੈਨੂੰ ਜਿਹੜਾ ਲੈ ਗਈ ਲੈ ਕੇ ਜਾ ਕੇ ਉੱਥੇ ਉਹਨੂੰ ਟੂਬ ਵਗੈਰਾ ਜਿਹੜਾ ਦਿੱਤੀ ਸਮਝ ਲਓ ਪੂਰਾ ਮਹੀਨਾ ਲੱਗਾ ਉਸ ਤੋਂ ਬਾਅਦ ਤੋਂ ਠੀਕ ਹੋਇਆ ਇੰਨੀ ਮਿਹਨਤ ਸਮਝ ਲਓ ਸਾਡੇ ਹਾਂ ਮੰਮਾ ਸਾਨੂੰ ਪਤਾ ਹੈਗਾ ਜਿਹੜਾ ਹਾਂ ਉਵੇਂ ਜਿਹੜਾ ਨਿਸ਼ਾਨ ਇੰਜ ਕਰਕੇ ਸਾਰੀਆਂ ਵਾਲੀ ਸਾਈਡ ਜਿਹੜਾ ਪੀਲੀ ਦੀ ਇੰਜ ਕਰਕੇ ਸਾਰੀ ਟੋਟਲੀ ਜਿਹੜੇ ਦੀ ਜਲ ਗਈ ਆਏ ਅਤੇ ਲੇਕਿਨ ਬਾਈ ਜੀ ਆਦ ਕਵੇ ਮੇਰਾ ਕੋਈ ਕਸੂਰ ਮੈਂ ਕਿਹਾ ਤੇਰਾ ਕੀ ਕਸੂਰ ਉਹਨੇ ਆਪ ਹੀ ਪੈਰ ਮਾਰਿਆ ਆਪ ਹੀ ਉਹ ਸੜਿਆ ਹੈਗਾ ਸਮਝ ਲਓ ਕਾਫੀ ਸਾਰਾ ਡਰ ਗਿਆ ਸੀ ਅਤੇ ਮੇਰੇ ਬੱਚਿਆਂ ਦਾ ਸਭ ਤੋਂ ਜ਼ਿਆਦਾ ਜਿਹੜਾ ਖਿਆਲ ਮੇਰੇ ਅੰਮੀ ਅੱਬੂ ਨੇ ਰੱਖਿਆ ਮੇਰੇ ਭਾਈਆਂ ਨੇ ਰੱਖਿਆ ਬਾਈ ਨਿਵਾਜ਼ ਜੀ ਉਸ ਵਕਤ ਕਾਫੀ ਸਾਰਾ ਛੋਟਾ ਹੈਗਾ ਸੀ ਜਦੋਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਬਾਈ ਅਹਿਮਦ ਅਲੀ ਜਿਹੜਾ ਮੈਨੂੰ ਛੱਡਣ ਆਉਂਦਾ ਸੀ ਜਦੋਂ ਜਿਹੜਾ ਉਸ ਵਕਤ ਆ ਪੋਲ ਵਗੈਰਾ ਜਿਹੜਾ ਕੋਈ ਨਹੀਂ ਸੀ ਵਿੱਚੋਂ ਜਿਹੜਾ ਰੇਤਾ ਆਉਂਦਾ ਸੀ ਰੇਤੇ ਦੇ ਵਿੱਚੋਂ ਕਿਵੇਂ ਮੁਸ਼ਕਿਲ ਨਾਲ ਜਿਹੜਾ ਉਸ ਤੋਂ ਬਾਅਦ ਬਾਈ ਹਾਂ ਉਸ ਤੋਂ ਬਾਅਦ ਜਿਹੜਾ ਬਾਈ ਨਿਵਾਜ਼ ਜਿਸ ਤਰ੍ਹਾਂ ਹੋ ਗਿਆ ਮੰਮਾ ਸੈਨ ਇੰਨਾ ਗਿਆ ਹੀ ਹੋਇਆ ਨਾ ਫਿਰ ਸਮੋਲੋ ਜਿਹੜਾ ਬਾਈ ਨਿਵਾਜ਼ ਮੈਨੂੰ ਛੱਡਣ ਆਉਂਦਾ ਸੀ ਬਾਈ ਨਿਵਾਜ਼ ਦੀ ਜਦੋਂ ਸ਼ਾਦੀ ਹੋ ਗਈ ਉਹਦੀ ਆਪਦੇ ਬੱਚੇ ਬੁੱਚੇ ਕੋਈ ਇੱਕ ਦੋ ਉਸ ਤੋਂ ਬਾਅਦ ਬਾਈ ਰਿਆਜ਼ ਬੱਚੇ ਉਹ ਫਿਰ ਮਾਸ਼ਾਅੱਲਾ ਮੇਰੇ ਜਿਹੜਾ ਤਿੰਨ ਚਾਰ ਬੱਚੇ ਹੈਗੇ ਸੀ ਅਤੇ ਉਸ ਤੋਂ ਬਾਅਦ ਬਾਈ ਰਿਆਜ਼ ਜਿਹੜਾ ਸ਼ਾਦੀ ਕਰਾਈ ਸੀ ਉੰਨੀ ਦੇਰ ਨੂੰ ਅੱਲਾ ਪਾਕ ਦਾ ਸ਼ੁਕਰ ਆ ਪੁੱਲ ਵੀ ਜਿਹੜਾ ਦੂਸਰੇ ਤੀਸਰੇ ਸਾਲ ਬਾਅਦ ਜਿਹੜਾ ਬਣ ਗਈ ਫਿਰ ਸਾਡਾ ਜਿਹੜਾ ਆਉਣ ਜਾਣ ਵਾਸਤੇ ਸਮਝ ਲਓ ਜਿਹੜਾ ਆਦਾ ਆਸਾਨੀ ਹੋ ਗਈ ਅਤੇ ਇਹ ਆਈ ਸਾਡੀ ਪਿਆਰੀ ਜੀ ਛੋਟੀ ਜਿਹੀ ਸਮਝ ਲਓ ਜਿਹੜਾ ਕਹਾਣੀ ਆਦੇ ਭੈਣ ਭਾਈਆਂ ਨੇ ਅੱਜ ਜਿਹੜਾ ਦੱਸ ਦਿੱਤੀ ਹੈਗੀ ਹਾਂ ਗੱਲਾਂ ਕਰਦੇ ਗਏ ਹਾਂ ਕੋਈ ਨੀ ਮੰਮਾ ਸੈਨ ਸਾਰੇ ਬਹਿਣਾ ਪਈ ਇਸੇ ਤਰ੍ਹਾਂ ਦੀਆਂ ਫੈਮਲੀਆਂ ਦੇ ਵਿੱਚ ਹਾਂਜੀ ਅਤੇ ਵਾਲਾ ਵਿਲਾਕ ਛੋਟਾ ਜਿਹਾ ਕਰਨੇ ਇੱਥੇ ਹੀ ਖਤਮ ਆਦੇ ਬਹਿਣ ਵਿੱਚ ਲੈਣੇ ਜ਼ਿਆਦਾ ਢੇਰ ਸਾਰੀਆਂ ਦੁਆਵਾਂ 'ਚ ਆਪਣਾ ਹੀ ਖਿਆਲ ਰੱਖਿਆ ਸਿਸਟਰ ਨੂੰ ਯਾਦ ਰੱਖਿਆ ਲਾ ਫੇਸ ਅੱਲਾ ਦੀ ਗਿਬਾਨ ਮੈਂ ਹੁਣ ਜਿਹੜਾ ਕੱਪੜੇ ਲਾਹ ਲੈਂਦੀ ਹਾਂ ਚੱਲਣਿਆਂ ਥੱਲੇ